हेलो एवरीवन, आई होप कि तुसी सारे वधिया होवोंगे। अज आपां पंजाबी हिस्टरी दा नैक्सट टॉपिक करन जा रहे हां, जो कि है दल खालसा दा उत्थान। दल खालसा दा मीनिंग हुंदा है खालसा पंथ जां खालसा पंथ दा दल, उस नूं आपां दल खालसा कहिंदे हां। दल खालसा कदों बणिया सी जी, इह आपां याद कर लैणा है। 29 मार्च 1748 ईस्वी नूं विसाखी वाले दिन अमृतसर के दल खालसा की स्थापना हुई सी। नवाब कपूर सिंह के कहने से जो दल खालसा सी उसकी उत्पत्ति हुई सी। एक समूहिक सैनिक संगठन सी, अपन पूछा जा सकता कि दल खालसा की सी, एक सैनिक संगठन सी। सिखा के 65 जथे इस तो पहला सन, उन्हां दी थां ते हुण सिर्फ 11 जथे रह गए सन। हरेक जत्थे का अपना आगू ते अपना झंडा हुंदा सी। इह जो सारे सैनिक जत्थे सी, इन्हां दा जो प्रधान सेनापति सी उह सी जी सरदार जस्सा सिंह आलूवालिया। जदों भी युद्ध हुंदा सी तां उस समें इह एक नारा लाउंदे सन जिस दा नाम सी सत श्री अकाल। दल खालसा के कारण ही जो पंजाब चा इस तो बाद 12 जो स्वतंत्र सिख मिसलां ने वो स्थापित होंदिया हन। रीजन किस की सी कि सिख जो दल खालसा सी ये क्यों होंद दे विच आया, तो इसके डिफरेंट डिफरेंट रीजन सन। पहला सी जी सिखा उत्ते अत्याचार, क्योंकि आप जानते हैं कि बंदा बहादुर की शहीदी जो 9 या 19 जून 1716 ईस्वी में हुई सी। उस तो बाद पंजाब के जो मुगल गवर्नर से जिदा अब्दुल समद खां, जकिया खां, जहिया खां, मीर मनू, इन्होंने सिखा उत्ते बहुत सारे जुल्म करने स्टार्ट करती सी। उन्होंने पहाड़ों के जाके जिथे भी लुके होंगे सी उन्होंने लप लप के मारना स्टार्ट करता सी। तो इस टाइम के जो सिख अलग अलग खिंडे हुए सन उन्होंने इकट्ठा करन की लोड़ लग रही सी कि इकट्ठे होकर इन्हों का सामना कर सकन। सैकेंड है जी खालसा पंथ की स्थापना। जिवें आपां पता ही है कि 1699 ईस्वी में विसाखी वाले दिन गुरु गोबिंद सिंह जी ने खालसा पंथ की स्थापना की सी। तो इस नाल लोगों के एक नवी तीबर इच्छा भर गई सी कि वह अपने आप को बचा सकन। तो एक ग्रुप के जोश के कट्ठे एक झंडे के थले आना चाहते सन। तो इन्होंने एक संगठन बनाया सी जिथे उन्होंने धार्मिक सैनिक हरेक तरह दियां जो सिखलाइयां सन वह दित्तियां जांदियां सन। नैक्सट है जी बुढ़ा दल ते तरुणा दल की स्थापना। जिवें कि आपां पहलां वी कीता है कि बुढ़ा दल ते तरुणा दल की स्थापना हुई सी। बुढ़ा दल वाले वो लोग सन जो 40 तो उपर दे सन, जो सिर्फ धार्मिक स्थानां दी रक्षा दा काम करदे सन, अते तरुणा दल वाले जग जवान सन जो कि अपनी संप्रदाय की सिख संप्रदाय की रक्षा करते सन। तो इन्हां दी स्थापना दे नाल भी लोगों के बहुत ज़्यादा जोश भर गया सी, तो ये मिल के हुण इकट्ठे काम करना चाहते सन। नैक्सट है जी जकरिया खान की मौत तो बाद दलों का पुनर्गठन। जदों जी जकरिया खान की 1745 मौत हो गई सी, तो उसके जो पुत्र से वह आपस ही गद्दी के पिछे अगे लड़न लग गए सन। तो जो सिख से उन्होंने टाइम मिल गया सी दोबारा तो इकट्ठे होने का। तो 14 अक्टूबर 1745 दिवाली वाले दिन इन्होंने अमृतसर के जत्थे बनाने का एक गुरमता पास किया। इस तरह जो दल खालसा से वह होंद आया। दल खालसा के जी 65 तो जो मैं पहला जत्थे से उन्होंने 11 मुख जत्थे रह गए सन। तो आपां नूं उन्हां दे नाम ते नेता दा नेम पूछा जाता है। जो आलूवालिया फस्ट जत्था सी उसका लीडर सी जी जस्सा सिंह आलूवालिया। फैजलपुरिया का सी जी नवाब कपूर सिंह, क्योंकि वह फैजलपुर पिंड तो सी। शुकर चक्किया जो कि सरदार नौत सिंह ते फिर चरत सिंह सी, ये महाराजा रणजीत सिंह नाल संबंधित है, मिसल है जी। नैक्सट है डल्लेवालिया। डल्लेवालिया का सी जी सरदार गुलाब सिंह जो डल्लेवाल पिंड तो सी। कन्हैया, कन्हैया का सी जी जय सिंह। निशानवालिया, निशानवालिया का सी जी सरदार दसौंदा सिंह, तो ये जो इन्हों का दल खालसा होंदा सी उसका झंडा चुकया करता सी। नकई मिसल का सी जी जां जत्थे का सी हीरा सिंह। भंगी का पहला जी भीम सिंह सी, फिर हरी सिंह। दीप सिंह का खुद दीप सिंह बाबा दीप सिंह ही सन, तो बाद जो जथा सी इसमें बाबा दीप सिंह की शहीदी तो बाद शहीद जथा कह लग पे। नैक्सट सी जी नंद सिंह जथा, इसका नेम सी जी रामगढ़िया जथा। सरदार जस्सा सिंह रामगढ़िया इसका लीडर से, बाद इसमें जो रामगढ़िया जथा कह लग पे। नैक्सट सी जी करोड़ सिंघिया, जिसका जो लीडर से वो जी करोड़ सिंह। तो यह जो जत्थे हैं आप इन्हों एक दो चीज़ों के टिक के अकॉर्डिंग याद कर सकते हैं। जिदा आप डल्लेवालिया की गल करते हैं, तो जो डाल जिदा आप डाल की गल करते हैं, डाल किस होंगे जी गुलाब की, तो डाल तो आप गुलाब याद कर सकते हैं।
ਕਨਈਆ ਕਨੀਆ ਜਿੱਦਾਂ ਆਪਾਂ ਕਹਿੰਦੇ ਜੈ ਕਨਈਆ ਲਾਲ ਕੀ ਤਾਂ ਆਪਾਂ ਯਾਦ ਕਰ ਸਕਦੇ ਹਾਂ ਜੇ ਕਨਈਆ ਹੈ ਉਹ ਜੈ ਸਿੰਘ ਉਸਦਾ ਲੀਡਰ ਸੀ। ਨਕਈ ਨਕਈ ਜੇ ਆਪਾਂ ਨੱਕ ਦੇ ਤੌਰ 'ਤੇ ਲੈ ਸਕਦੇ ਹਾਂ, ਆਪਾਂ ਨੱਕ ਵਿੱਚ ਹੀਰਾ ਪਾਉਂਦੇ ਹਾਂ ਜਾਂ ਹੀਰੇ ਦੀ ਕੁਛ ਵੀ ਨੱਥ ਵਗੈਰਾ ਪਾਉਂਦੇ ਹਾਂ ਤਾਂ ਨਕਈ ਦਾ ਹੀਰਾ ਸਿੰਘ। ਭੰਗੀ ਭੰਗੀ ਦਾ ਆਪਾਂ ਕਹਿ ਸਕਦੇ ਹਾਂ ਜੀ ਜੋ ਭੰਗੀ ਜਿੱਦਾਂ ਅਸੀਂ ਭੰਗ ਪੀ ਕੇ ਜੋ ਲੋਕ ਹਰੀ ਹਰੀ ਕਰਦੇ ਰਹਿੰਦੇ ਹਨ ਤਾਂ ਆਪਾਂ ਹਰੀ ਸਿੰਘ ਇੱਥੋਂ ਯਾਦ ਕਰ ਸਕਦੇ ਹਾਂ। ਇਸ ਤੋਂ ਬਾਅਦ ਜੀ ਇਹ ਟੋਪਿਕ ਬਹੁਤ ਛੋਟਾ ਹੈ, ਇਹਦਾ ਲਾਸਟ ਪਾਰਟ ਹੈ ਕਿ ਜੋ ਦਲ ਖਾਲਸਾ ਸੀ ਇਸਦਾ ਇੱਕ ਮਿਸਲ ਪਾਰਟ ਨਹੀਂ ਸੀ, ਇਹ ਆਪਾਂ ਮਿਸਲ ਵਾਲੇ ਟੋਪਿਕ ਦੇ ਵਿੱਚ ਵੀ ਕਰਾਂਗੇ। ਤਾਂ ਜੋ ਫੂਲਕੀਆ ਮਿਸਲ ਸੀ ਉਹ ਦਲ ਖਾਲਸਾ ਦਾ ਪਾਰਟ ਨਹੀਂ ਸੀ, ਕਿਉਂਕਿ ਆਪਾਂ ਨੂੰ ਪਤਾ ਹੈ ਕਿ ਪੰਜਾਬ ਵਿੱਚ 12 ਸੁਤੰਤਰ ਸਿੱਖ ਮਿਸਲਾਂ ਬਣਦੀਆਂ ਹਨ ਤਾਂ ਪਹਿਲਾਂ ਇਸ ਤੋਂ ਜੋ ਇੱਕ ਦਲ ਖਾਲਸਾ ਦਾ ਪਾਰਟ ਨਹੀਂ ਸੀ ਉਹ ਸੀ ਜੀ ਫੂਲਕੀਆ ਮਿਸਲ। ਨੈਕਸਟ ਜੀ ਆਪਾਂ ਜੋ ਟੋਪਿਕ ਸਟਾਰਟ ਕਰਨ ਜਾ ਰਹੇ ਹਾਂ ਦਲ ਖਾਲਸਾ ਤੋਂ ਬਾਅਦ, ਉਹ ਹੈ ਐਂਗਲੋ ਸਿੱਖ ਰਿਲੇਸ਼ਨ। ਅੰਗਰੇਜ਼ਾਂ ਅਤੇ ਸਿੱਖਾਂ ਦੇ ਆਪਸ ਵਿੱਚ ਕਿਸ ਤਰ੍ਹਾਂ ਸੰਬੰਧ ਸਨ ਉਸ ਬਾਰੇ ਪੜ੍ਹਾਂਗੇ ਜੀ। 1797 ਦੇ ਵਿੱਚ ਆਪਾਂ ਨੂੰ ਪਤਾ ਹੈ ਕਿ ਮਹਾਰਾਜਾ ਰਣਜੀਤ ਸਿੰਘ ਨੇ ਸ਼ੁਕਰ ਚੱਕੀਆ ਮਿਸਲ ਸੰਭਾਲੀ ਸੀ ਅਤੇ 1800 ਤੋਂ ਮਹਾਰਾਜਾ ਰਣਜੀਤ ਸਿੰਘ ਦੀ ਅੰਗਰੇਜ਼ਾਂ ਦੇ ਨਾਲ ਜੋ ਸੰਬੰਧਾਂ ਦੀ ਸ਼ੁਰੂਆਤ ਹੈ ਉਹ ਸਟਾਰਟ ਹੁੰਦੀ ਹੈ। ਕਿਸ ਟਾਈਮ ਪੀਰੀਅਡ ਦੇ ਵਿੱਚ ਹੁੰਦੀ ਹੈ ਜੀ? ਜਦੋਂ ਅਫਗਾਨਿਸਤਾਨ ਕਾਬੁਲ ਦਾ ਜੋ ਸ਼ਾਸਕ ਸੀ ਸ਼ਾਹਜਮਾਨ, ਉਸ ਦੇ ਡਰ ਤੋਂ ਅੰਗਰੇਜ਼ਾਂ ਨੇ ਆਪਣੇ ਅੰਬੈਸਡਰ ਜੋ ਦੂਤ ਸੀ ਯੂਸਫ ਅਲੀ ਨੂੰ ਮਹਾਰਾਜਾ ਰਣਜੀਤ ਸਿੰਘ ਕੋਲ ਭੇਜਿਆ ਸੀ ਲਾਹੌਰ ਦੇ ਵਿੱਚ, ਤਾਂ ਕਿ ਜੇਕਰ ਸ਼ਾਹਜਮਾਨ ਨੂੰ ਅੰਗਰੇਜ਼ਾਂ 'ਤੇ ਹਮਲਾ ਕਰਦਾ ਹੈ ਕਿ ਮਹਾਰਾਜਾ ਰਣਜੀਤ ਸਿੰਘ ਉਹਨਾਂ ਦੀ ਹੈਲਪ ਕਰੇ। ਤਾਂ ਇਸਦਾ ਜੋ ਟਾਈਮ ਪੀਰੀਅਡ ਆਪਾਂ 1800 ਤੋਂ 1847 ਈਸਵੀ ਤੱਕ ਦਾ ਟਾਈਮ ਪੀਰੀਅਡ ਦੇਖਾਂਗੇ। ਇਸ ਨੂੰ ਅਸੀਂ 3 ਸਟੇਜਸ ਭਾਗਾਂ ਦੇ ਵਿੱਚ ਵੰਡਦੇ ਹਾਂ। 1800 ਤੋਂ 1809 ਫਸਟ ਸਟੇਜ, 9 ਤੋਂ 27 ਜੀ ਸੈਕਿੰਡ ਸਟੇਜ ਅਤੇ 28 ਤੋਂ 39 ਥਰਡ ਸਟੇਜ। ਪਹਿਲਾਂ ਆਪਾਂ ਸਟਾਰਟ ਕਰਦੇ ਹਾਂ ਜੀ ਫਸਟ ਪਾਰਟ, ਫਸਟ ਸਟੇਜ 1800 ਤੋਂ 1809 ਈਸਵੀ, ਜਿਸ ਵਿੱਚ ਯੂਸਫ ਅਲੀ ਦਾ ਮਿਸ਼ਨ 1800 ਈਸਵੀ ਦਾ। ਇਸ ਵਿੱਚ ਆਪਾਂ ਜਿਵੇਂ ਪਹਿਲਾਂ ਹੀ ਪੜ੍ਹਿਆ ਹੈ ਜੀ, ਜੋ ਸ਼ਾਹਜਮਾਨ ਹੈ ਉਹ ਅਫਗਾਨਿਸਤਾਨ ਦਾ ਸ਼ਾਸਕ ਸੀ, ਕਾਬੁਲ ਦਾ ਵਜ਼ੀਰ ਸੀ, ਤਾਂ ਉਸ ਟਾਈਮ ਜੋ ਸੀ ਅੰਗਰੇਜ਼ਾਂ ਨੂੰ ਡਰ ਸੀ ਕਿ ਸਾਡੇ ਉੱਤੇ ਹਮਲਾ ਕਰੇਗਾ, ਤਾਂ ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਤੋਂ ਹੈਲਪ ਦੇ ਲਈ ਦੋ ਆਪਣਾ ਦੂਤ ਸੀ ਯੂਸਫ ਅਲੀ ਉਸਨੂੰ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ ਵਿੱਚ ਭੇਜਿਆ ਸੀ। ਪਰ ਉਸ ਟਾਈਮ ਦੇ ਵਿੱਚ ਕੁਛ ਹਾਲਾਤ ਇੱਦਾਂ ਦੇ ਬਣ ਗਏ ਸਨ ਕਿ ਜੋ ਸ਼ਾਹਜਮਾਨ ਸੀ ਉਸਨੂੰ ਅਫਗਾਨਿਸਤਾਨ ਦੇ ਵਿੱਚ ਗੱਦੀ ਤੋਂ ਉਤਾਰ ਦਿੱਤਾ ਗਿਆ ਸੀ, ਤਾਂ ਜੋ ਅੰਗਰੇਜ਼ ਸੀ ਉਹਨਾਂ ਦਾ ਜੋ ਖਤਰਾ ਸੀ ਟਲ ਗਿਆ ਸੀ। ਤਾਂ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ 'ਚ ਦੂਤ ਆਇਆ ਸੀ, ਉਹ ਸਿਰਫ ਉਹਨਾਂ ਨੂੰ ਗਿਫਟ ਵਗੈਰਾ ਦੇ ਕੇ ਹੀ ਵਾਪਸ ਚਲਾ ਗਿਆ, ਉਹਨਾਂ ਦੀ ਇਸ ਵਿੱਚ ਕੋਈ ਵੀ ਗੱਲ ਅੱਗੇ ਨਹੀਂ ਹੋਈ ਸੀ। ਸੈਕਿੰਡ ਇਸ ਟਾਈਮ ਪੀਰੀਅਡ ਦੇ ਵਿੱਚ ਜੋ ਘਟਨਾ ਹੋਈ ਸੀ ਉਹ ਸੀ ਜੀ ਜਸਵੰਤ ਰਾਜ ਰਾਓ ਹੋਲਕਰ ਦਾ ਮਹਾਰਾਜਾ ਰਣਜੀਤ ਸਿੰਘ ਪਾਸ ਹੋਣਾ। ਇਹ ਸੀ 1803 ਤੋਂ 1804 ਈਸਵੀ ਦੇ ਵਿੱਚ। ਜਿਵੇਂ ਆਪਾਂ ਨੂੰ ਪਤਾ ਹੀ ਹੈ ਵੀ ਉਸ ਟਾਈਮ ਜੋ ਮਰਾਠੇ ਅਤੇ ਅੰਗਰੇਜ਼ ਸਨ ਉਹਨਾਂ ਵਿੱਚ ਤੀਜੀ ਲੜਾਈ ਚੱਲ ਰਹੀ ਸੀ, ਤਾਂ ਅੰਗਰੇਜ਼ ਜੋ ਸਨ ਉਹਨਾਂ ਨੇ ਮਰਾਠਿਆਂ ਨੂੰ ਹਰਾ ਦਿੱਤਾ ਸੀ, ਜਿਸ ਵਿੱਚ ਜਸਵੰਤ ਰਾਓ ਹੋਲਕਰ ਅਤੇ ਅਮੀਰ ਖਾਂ ਭੰਡਾਰਾ ਸਨ। ਤਾਂ ਇਹ ਭੱਜਦੇ ਹੋਏ ਪੰਜਾਬ ਵੱਲ ਆ ਗਏ ਸੀ, ਇਹ ਚਾਹੁੰਦੇ ਸਨ ਕਿ ਮਹਾਰਾਜਾ ਰਣਜੀਤ ਸਿੰਘ ਇਹਨਾਂ ਦੀ ਹੈਲਪ ਕਰੇ, ਇਹਨਾਂ ਨੂੰ ਸ਼ਰਨ ਦੇ ਦੇਵੇ। ਪਰ ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਦੋ ਜੋ ਦੀਵਾਨ ਸਨ ਉਸ ਟਾਈਮ, ਜਿਨ੍ਹਾਂ ਦਾ ਨਾਮ ਹੈ ਫਤਿਹ ਸਿੰਘ ਆਲੂਵਾਲੀਆ ਅਤੇ ਭਾਗ ਸਿੰਘ ਜੀਂਦ, ਇਹਨਾਂ ਦੋਨਾਂ ਦੇ ਕਹਿਣ 'ਤੇ ਇਹਨਾਂ ਨੇ ਇਸ ਦੀ ਜੋ ਹੈਲਪ ਆ ਉਹ ਕਰਨ ਤੋਂ ਮਨ੍ਹਾ ਕਰ ਦਿੱਤਾ ਸੀ। ਅਤੇ ਇਸ ਦੇ ਨਾਲ ਹੀ ਜੋ ਜਨਰਲ ਲੇਖ ਸੀ ਉਹ ਇਹਨਾਂ ਦੋਨਾਂ ਦਾ ਪਿੱਛਾ ਕਰਦਾ ਹੋਇਆ ਪੰਜਾਬ ਆ ਰਿਹਾ ਸੀ, ਤਾਂ ਮਹਾਰਾਜਾ ਰਣਜੀਤ ਸਿੰਘ ਦੇ ਕਹਿਣ 'ਤੇ 24 ਦਸੰਬਰ 1805 ਈਸਵੀ ਨੂੰ ਜਸਵੰਤ ਰਾਓ ਹੋਲਕਰ ਅਤੇ ਅਮੀਰ ਖਾਂ ਭੰਡਾਰੇ ਜੋ ਸੀ ਇਹਨਾਂ ਨੇ ਜਨਰਲ ਲੇਖ ਨਾਲ ਸੰਧੀ ਕਰ ਲਈ ਸੀ। ਇਹਨਾਂ ਨੇ ਬਹੁਤ ਸੌਖੀਆਂ ਸ਼ਰਤਾਂ ਰੱਖੀਆਂ ਸਨ ਅਤੇ ਇਸ ਸੰਧੀ ਤੋਂ ਬਾਅਦ ਖੁਸ਼ ਹੋ ਕੇ ਜਸਵੰਤ ਰਾਓ ਹੋਲਕਰ ਅਤੇ ਅਮੀਰ ਖਾਂ ਵਾਪਸ ਆਪਣੇ ਇਲਾਕਿਆਂ ਵੱਲ ਵਾਪਸ ਚਲੇ ਗਏ ਸਨ। ਨੈਕਸਟ ਹੈ ਜੀ ਲਾਹੌਰ ਦੀ ਸੰਧੀ, ਇਹ 1806 ਈਸਵੀ ਵਿੱਚ ਹੁੰਦੀ ਹੈ, ਬਹੁਤ ਇੰਪੋਰਟੈਂਟ ਪੁਆਇੰਟ ਹੈ। ਜਦੋਂ ਮਹਾਰਾਜਾ ਰਣਜੀਤ ਸਿੰਘ ਨੇ ਜਸਵੰਤ ਰਾਓ ਹੋਲਕਰ ਦੀ ਮਦਦ ਨਹੀਂ ਕੀਤੀ ਤਾਂ ਅੰਗਰੇਜ਼ਾਂ ਨੇ ਇਸ ਚੀਜ਼ ਤੋਂ ਖੁਸ਼ ਹੋ ਕੇ ਮਹਾਰਾਜਾ ਰਣਜੀਤ ਸਿੰਘ ਨਾਲ ਇੱਕ ਸੰਧੀ ਕੀਤੀ ਸੀ, ਜਿਸ ਨੂੰ ਲਾਹੌਰ ਦੀ ਸੰਧੀ ਕਿਹਾ ਜਾਂਦਾ ਹੈ, ਜੋ ਕਿ 1806 ਈਸਵੀ ਦੇ ਵਿੱਚ ਹੋਈ ਸੀ। ਇਸ ਦੇ ਵਿੱਚ ਕੀ ਸ਼ਰਤਾਂ ਸਨ ਜੀ? ਇਸ ਦੇ ਵਿੱਚ ਸਨ ਮਹਾਰਾਜਾ ਰਣਜੀਤ ਸਿੰਘ ਅਤੇ ਫਤਿਹ ਸਿੰਘ, ਉਹਨਾਂ ਨੇ ਅੰਗਰੇਜ਼ਾਂ ਨੂੰ ਇਹ ਚੀਜ਼ ਕਹੀ ਸੀ ਵੀ ਜੋ ਵੀ ਮਰਾਠਾ ਸਰਦਾਰ ਹੋਲਕਰ ਆ ਉਸਦੀ ਜੋ ਸੈਨਾ ਵਾ ਉਹ ਅੰਮ੍ਰਿਤਸਰ ਤੋਂ 31 ਕੋਹਾਂ ਦੀ ਦੂਰੀ 'ਤੇ ਭੇਜ ਦਿੱਤੀ ਜਾਵੇ। ਇਹ ਜੋ ਦੋਵੇਂ ਸਰਦਾਰ ਆ ਇਹ ਕਿਸੇ ਵੀ ਤਰ੍ਹਾਂ ਦੇ ਨਾਲ ਮਹਾਰਾਜਾ ਰਣਜੀਤ ਸਿੰਘ ਨਾਲ ਭਵਿੱਖ ਦੇ ਵਿੱਚ ਜੋ ਸੰਬੰਧ ਉਹ ਨਹੀਂ ਰੱਖਣਗੇ। ਅਤੇ ਜੋ ਲਾਰਡ ਲੇਕ ਸੀ ਜਿਸ ਨੇ ਨਾਲ ਸੰਧੀ ਕਰਵਾਈ ਸੀ, ਇਸ ਨੇ ਅੰਗਰੇਜ਼ ਸਰਕਾਰ ਵੱਲੋਂ ਰਣਜੀਤ ਸਿੰਘ ਨੂੰ ਇਹ ਭਰੋਸਾ ਦਿਵਾਇਆ ਸੀ ਵੀ ਜਦੋਂ ਤੱਕ ਉਹ ਅੰਗਰੇਜ਼ਾਂ ਦੇ ਦੁਸ਼ਮਣਾਂ ਨਾਲ ਕਿਸੇ ਤਰ੍ਹਾਂ ਦੀ ਮਿੱਤਰਤਾ ਨਹੀਂ ਰੱਖਣਗੇ, ਉਦੋਂ ਤੱਕ ਜੋ ਅੰਗਰੇਜ਼ ਸਰਕਾਰ ਆ ਉਹ ਮਹਾਰਾਜਾ ਰਣਜੀਤ ਸਿੰਘ ਨੂੰ ਕਿਸੇ ਵੀ ਤਰ੍ਹਾਂ ਦੀ ਹਾਨੀ ਨਹੀਂ ਪਹੁੰਚਾਏਗੀ। ਨੈਕਸਟ ਹੈ ਜੀ ਅੰਮ੍ਰਿਤਸਰ ਦੀ ਸੰਧੀ। ਅੰਮ੍ਰਿਤਸਰ ਦੀ ਸੰਧੀ ਵੀ ਤੁਸੀਂ ਚੰਗੀ ਤਰ੍ਹਾਂ ਯਾਦ ਕਰ ਲੈਣੀ ਹੈ ਜੀ, ਜੋ ਇਸਦੀ ਡੇਟ ਹੈ ਉਹ 25 ਅਪ੍ਰੈਲ 1809 ਨੂੰ ਜੀ ਅੰਮ੍ਰਿਤਸਰ ਦੀ ਸੰਧੀ ਹੁੰਦੀ ਹੈ। ਤਾਂ ਇਸ ਦੇ ਵਿੱਚ ਅਲੱਗ ਅਲੱਗ ਘਟਨਾਵਾਂ ਹੁੰਦੀਆਂ, ਜਿਵੇਂ ਮਾਲਵਾ ਖੇਤਰ ਦੇ ਵਿੱਚ ਪਹਿਲੀ ਮੁਹਿੰਮ,
ਮਾਲਵਾ ਖੇਤਰ ਦੇ ਵਿੱਚ ਦੂਜੀ ਮੁਹਿੰਮ, ਮਿਸਟਰ ਸੈਂਟਨ ਦੇ ਨਾਲ ਮੁਲਾਕਾਤ ਅਤੇ ਮੈਟਕਾਫ ਦਾ ਮਿਸ਼ਨ 1808 ਈਸਵੀ ਤੱਕ ਇਹ ਜੋ ਚੀਜ਼ਾਂ ਹਨ 25 ਅਪ੍ਰੈਲ 1809 ਦੀ ਸੰਧੀ ਤੋਂ ਪਹਿਲਾਂ ਇਹ ਇਹ ਵਾਲੇ ਜੋ ਈਵੈਂਟ ਹਨ ਇਸ ਦੇ ਵਿੱਚ ਕਵਰ ਹੁੰਦੇ ਹਨ। ਅੰਮ੍ਰਿਤਸਰ ਦੀ ਜੋ ਸੰਧੀ ਹੁੰਦੀ ਹੈ ਜੀ 25 ਅਪ੍ਰੈਲ 1809 ਈਸਵੀ ਨੂੰ ਹੁੰਦੀ ਹੈ ਅਤੇ ਇਸ ਦੇ ਵਿੱਚ ਪਹਿਲਾਂ ਜੋ ਈਵੈਂਟ ਹੁੰਦਾ ਹੈ ਉਹ ਹੈ ਜੀ ਮਾਲਵਾ ਖੇਤਰ ਦੀ ਪਹਿਲੀ ਮੁਹਿੰਮ। ਇਹ ਕਦੋਂ ਹੋਈ ਜੀ? 26 ਜੁਲਾਈ 1806 ਈਸਵੀ ਨੂੰ। ਇਸ ਦੇ ਵਿੱਚ ਜੋ ਪਟਿਆਲੇ ਦਾ ਰਾਜਾ ਸਾਹਿਬ ਸਿੰਘ ਅਤੇ ਨਾਭੇ ਦਾ ਰਾਜਾ ਜਸਵੰਤ ਸਿੰਘ, ਇਹਨਾਂ ਦੋਨਾਂ ਦੇ ਵਿੱਚ ਇੱਕ ਪਿੰਡ 'ਤੇ ਜੋ ਕਬਜ਼ਾ ਕਰਨ ਨੂੰ ਲੈ ਕੇ ਝਗੜਾ ਹੋ ਜਾਂਦਾ, ਉਸ ਪਿੰਡ ਦਾ ਨਾਮ ਹੈ ਜੀ ਦੁਲੱਦੀ ਪਿੰਡ। ਜਿੰਦ ਦਾ ਰਾਜਾ ਭਾਗ ਸਿੰਘ ਨਾਭੇ ਦੇ ਰਾਜੇ ਦਾ ਮਿੱਤਰ ਸੀ ਜੀ, ਜਿਸ ਦੀ ਪਟਿਆਲੇ ਦੇ ਰਾਜੇ ਸਾਹਿਬ ਸਿੰਘ ਨਾਲ ਦੁਲੱਦੀ ਪਿੰਡ ਨੂੰ ਲੈ ਕੇ ਲੜਾਈ ਹੋਈ ਸੀ। ਤਾਂ ਇਹ ਚਾਹੁੰਦਾ ਸੀ ਕਿ ਨਾਭੇ ਦੇ ਰਾਜਾ ਪਿੰਡ 'ਤੇ ਕਬਜ਼ਾ ਕਰ ਲਵੇ। ਗੱਲ ਨਾ ਬਣਦੀ ਦੇਖ ਕੇ ਮਹਾਰਾਜਾ ਰਣਜੀਤ ਸਿੰਘ ਨੂੰ ਬੁਲਾਉਂਦਾ ਵੀ ਉਹ ਇਹ ਜੋ ਝਗੜਾ ਵਿੱਚ ਨੂੰ ਸੁਲਝਾਉਣ ਲਈ ਆਉਣ। ਤਾਂ ਮਹਾਰਾਜਾ ਰਣਜੀਤ ਸਿੰਘ ਫਤਿਹ ਸਿੰਘ ਆਲੂਵਾਲੀਆ ਦੇ ਨਾਲ ਇਹ 26 ਜੁਲਾਈ 1806 ਈਸਵੀ ਨੂੰ ਦੁਲੱਦੀ ਪਿੰਡ ਵੱਲ ਚੱਲ ਪੈਂਦੇ ਆ। ਤਾਂ ਰਸਤੇ ਦੇ ਵਿੱਚ ਜੋ ਵੀ ਪਿੰਡ ਆਉਂਦੇ ਜਾਂਦੇ ਆ ਅਤੇ ਵਾਪਸ ਮੁੜਦੇ ਸਮੇਂ ਜਿੱਦਾਂ ਲੁਧਿਆਣਾ, ਰਾਏਕੋਟ, ਇਹਨਾਂ ਸਾਰੇ ਪ੍ਰਦੇਸ਼ਾਂ 'ਤੇ ਇਹ ਜਿੱਤ ਪ੍ਰਾਪਤ ਕਰਦੇ ਜਾਂਦੇ ਆ ਅਤੇ ਨਾਲ ਹੀ ਜਾ ਕੇ ਦੁਲੱਦੀ ਪਿੰਡ 'ਤੇ ਵੀ ਕਬਜ਼ਾ ਕਰ ਲੈਂਦੇ ਆ। ਅਤੇ ਜੀਂਦ ਦੇ ਰਾਜੇ ਭਾਗ ਸਿੰਘ ਤੋਂ, ਨਾਭੇ ਦੇ ਰਾਜੇ ਤੋਂ ਅਤੇ ਪਟਿਆਲੇ ਦੇ ਰਾਜੇ ਸਾਹਿਬ ਸਿੰਘ ਤੋਂ ਬਹੁਤ ਸਾਰੀ ਨਜਰਾਨੀ ਵੀ ਲੈਂਦੇ ਆ। ਇਸ ਤਰ੍ਹਾਂ ਜੋ ਮਾਲਵਾ ਖੇਤਰ ਦੀ ਪਹਿਲੀ ਮੁਹਿੰਮ ਸੀ, ਇਸ ਦੇ ਵਿੱਚ ਵੀ ਮਹਾਰਾਜਾ ਰਣਜੀਤ ਸਿੰਘ ਨੇ ਆਪਣਾ ਜੋ ਦੇਸ਼ ਹੈ, ਆਪਣਾ ਜੋ ਪ੍ਰਦੇਸ਼ ਹੈ, ਰਾਜ ਹੈ, ਉਸਦਾ ਜ਼ਿਆਦਾ ਵਿਸਥਾਰ ਕਰ ਲਿਆ ਸੀ। ਫਿਰ ਹੈ ਜੀ ਮਾਲਵਾ ਖੇਤਰ ਦੀ ਦੂਜੀ ਮੁਹਿੰਮ। ਇਸ ਟਾਈਮ ਮਹਾਰਾਜਾ ਰਣਜੀਤ ਸਿੰਘ ਨੂੰ ਜੋ ਮਾਲਵਾ ਖੇਤਰ ਵਿੱਚ ਬੁਲਾਇਆ ਸੀ ਉਹ ਪਟਿਆਲੇ ਦੇ ਰਾਜਾ ਜੋ ਸਾਹਿਬ ਸਿੰਘ ਸੀ, ਜਿਸ ਦੀ ਪਹਿਲਾਂ ਦੁਲੱਦੀ ਪਿੰਡ ਨੂੰ ਲੈ ਕੇ ਜੋ ਕਬਜ਼ੇ ਨੂੰ ਲੈ ਕੇ ਜੋ ਗੱਲ ਹੋਈ ਸੀ, ਉਸ ਦੀ ਪਤਨੀ ਸੀ ਆਸ ਕੌਰ। ਉਸ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਬੁਲਾਇਆ ਸੀ ਕਿਉਂਕਿ ਉਸ ਦੀ ਆਪਣੇ ਪਤੀ ਦੇ ਨਾਲ ਨਹੀਂ ਬਣਦੀ ਸੀ, ਤਾਂ ਉਹ ਆਪਣੇ ਚਾਹੁੰਦੀ ਸੀ ਕਿ ਉਸਦਾ ਜੋ ਮੁੰਡਾ ਹੈ ਸਾਹਿਬ ਸਿੰਘ, ਉਸ ਲਈ ਉਹ ਜਗੀਰ ਮੰਗਦੀ ਸੀ। ਤਾਂ ਜਦੋਂ ਗੱਲ ਨਾ ਬਣਦੀ ਦੇਖ ਕੇ ਉਸਨੇ ਮਹਾਰਾਜਾ ਰਣਜੀਤ ਸਿੰਘ ਤੋਂ ਸਹਾਇਤਾ ਮੰਗੀ ਸੀ। ਤਾਂ ਉਸਨੇ ਕਿਹਾ ਸੀ ਜੀ ਜੇਕਰ ਤੁਸੀਂ ਮੇਰੀ ਸਹਾਇਤਾ ਕਰੋਗੇ ਮੈਂ ਤੁਹਾਨੂੰ ਕੜਾ ਖਾਂ ਨਾਂ ਦੀ ਇੱਕ ਤੋਪ ਦੇਵਾਂਗੀ। ਪਰ ਮਹਾਰਾਜਾ ਰਣਜੀਤ ਸਿੰਘ ਜਦੋਂ ਉੱਥੇ ਪਹੁੰਚੇ ਤਾਂ ਉਸ ਤੋਂ ਪਹਿਲਾਂ ਹੀ ਸਾਹਿਬ ਸਿੰਘ ਦਾ ਆਪਣੀ ਪਤਨੀ ਦੇ ਨਾਲ ਸਮਝੌਤਾ ਹੋ ਗਿਆ ਸੀ। ਪਰ ਫਿਰ ਵੀ ਆਸ ਕੌਰ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਕੜਾ ਖਾਂ ਨਾਂ ਦੀ ਤੋਪ ਵੀ ਦਿੱਤੀ ਸੀ। ਅਤੇ ਰਸਤੇ ਵਿੱਚ ਫਿਰ ਵਾਪਸ ਮੁੜਦੇ ਸਮੇਂ ਮਹਾਰਾਜਾ ਰਣਜੀਤ ਸਿੰਘ ਨੇ ਹੋਰ ਇਲਾਕੇ ਜਿੱਦਾਂ ਬਦਨੀ, ਜੀਰਾ, ਕੋਟਕਪੂਰਾ, ਇਹਨਾਂ ਸਾਰੇ ਇਲਾਕਿਆਂ 'ਤੇ ਜਿੱਤ ਪ੍ਰਾਪਤ ਕਰ ਲਈ ਸੀ। ਨੈਕਸਟ ਹੈ ਜੀ ਅੰਗਰੇਜ਼ ਰੈਜੀਡੈਂਟ ਮਿਸਟਰ ਸੈਟਨ ਨਾਲ ਮੁਲਾਕਾਤ। ਇਹ ਹੋਈ ਸੀ ਜੀ 15 ਮਾਰਚ 1818 ਦੀ। ਕਿਹਨਾਂ ਕਿਹਨਾਂ ਦੇ ਵਿਚਕਾਰ ਹੋਈ ਸੀ? ਮਿਸਟਰ ਸੈਟਨ ਅਤੇ ਜੋ ਰਿਆਸਤਾਂ ਦੇ ਸ਼ਾਸਕ ਸੀ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਦੀ ਵਾਧੀ ਸ਼ਕਤੀ ਦੇਖ ਕੇ ਜਿਸ ਤਰ੍ਹਾਂ ਹਮਲੇ ਕਰਕੇ ਪਿੰਡਾਂ ਨੂੰ ਆਪਣੇ ਕਬਜ਼ਿਆਂ 'ਚ ਲੈ ਰਹੇ ਸਨ, ਬਹੁਤ ਘਬਰਾ ਗਏ ਸਨ। ਤਾਂ ਉਹ ਚਾਹੁੰਦੇ ਸਨ ਕਿ ਮਹਾਰਾਜਾ ਰਣਜੀਤ ਸਿੰਘ, ਉਹਨਾਂ ਨੂੰ ਇਸ ਤਰ੍ਹਾਂ ਲੱਗ ਰਿਹਾ ਸੀ ਕਿ ਸਾਡੇ ਵੀ ਪ੍ਰਦੇਸ਼ਾਂ ਨੂੰ ਆਪਣੇ ਅਧੀਨ ਨਾ ਕਰ ਲਵੇ। ਤਾਂ ਉਹਨਾਂ ਨੇ ਮਿਸਟਰ ਸੈਟਨ ਨਾਲ ਮੁਲਾਕਾਤ ਕੀਤੀ ਸੀ, ਤਾਂ ਜੋ ਅੰਗਰੇਜ਼ ਸਨ ਉਹ ਵੀ ਮਹਾਰਾਜਾ ਰਣਜੀਤ ਸਿੰਘ ਨਾਲ ਕੋਈ ਪੰਗਾ ਨਹੀਂ ਲੈਣਾ ਚਾਹੁੰਦੇ ਸੀ, ਕਿਉਂਕਿ ਉਹਨਾਂ ਨੂੰ ਇੱਦਾਂ ਸੀ ਕਿ ਕਿਤੇ ਮਹਾਰਾਜਾ ਰਣਜੀਤ ਸਿੰਘ ਸਾਡੇ ਦੁਸ਼ਮਣਾਂ ਨਾਲ ਨਾ ਮਿਲ ਜਾਵੇ। ਤਾਂ ਉਹਨਾਂ ਨੇ ਇਹਨਾਂ ਦੀ ਗੱਲ ਨੂੰ ਹਾਂ ਨਾ ਦਾ ਕੀਤਾ। ਪਰ ਜਦੋਂ ਮਹਾਰਾਜਾ ਰਣਜੀਤ ਸਿੰਘ ਨੂੰ ਪਤਾ ਲੱਗਿਆ ਵੀ ਜੋ ਰਿਆਸਤਾਂ ਦੇ ਸਰਦਾਰ ਆ ਉਹ ਮਿਸਟਰ ਸੈਟਨ ਨੂੰ ਮਿਲ ਕੇ ਆਏ ਹਨ, ਤਾਂ ਮਹਾਰਾਜਾ ਰਣਜੀਤ ਸਿੰਘ ਨੇ ਉਹਨਾਂ ਸਾਰਿਆਂ ਨੂੰ ਅੰਮ੍ਰਿਤਸਰ ਬੁਲਾਇਆ ਅਤੇ ਉਹਨਾਂ ਨੂੰ ਇਹ ਗੱਲ ਦਾ ਯਕੀਨ ਦਿਵਾਇਆ ਕਿ ਮੈਂ ਤੁਹਾਡੇ ਦੇ ਵਿੱਚੋਂ ਕਿਸੇ ਦੇ ਵੀ ਜੋ ਇਲਾਕੇ ਹਨ ਉਹਨਾਂ ਨੂੰ ਆਪਣੇ ਰਾਜ ਵਿੱਚ ਸ਼ਾਮਲ ਨਹੀਂ ਕਰਾਂਗਾ। ਨੈਕਸਟ ਹੈ ਜੀ ਮੈਟਕਾਫ ਦਾ ਮਿਸ਼ਨ। ਜੋ ਮੈਟਕਾਫ ਸੀ ਇਹ ਮਹਾਰਾਜਾ ਰਣਜੀਤ ਸਿੰਘ ਦੇ ਕੋਲ ਆਇਆ ਸੀ, ਕਿਉਂਕਿ ਜੋ ਅੰਗਰੇਜ਼ ਸਨ ਉਹਨਾਂ ਨੂੰ ਜੋ ਨੈਪੋਲੀਅਨ ਤੋਂ ਹਮਲੇ ਦਾ ਡਰ ਸੀ ਕਿ ਨੈਪੋਲੀਅਨ ਕਿਤੇ ਭਾਰਤ ਉੱਤੇ ਹਮਲਾ ਨਾ ਕਰ ਦੇਵੇ, ਅਤੇ ਇਸ ਕਰਕੇ ਉਹ ਚਾਹੁੰਦੇ ਸਨ ਕਿ ਮਹਾਰਾਜਾ ਰਣਜੀਤ ਸਿੰਘ ਉਹਨਾਂ ਦੀ ਹੈਲਪ ਕਰੇ। ਇੱਦਾਂ ਨਾ ਹੋਵੇ ਕਿ ਮਹਾਰਾਜਾ ਰਣਜੀਤ ਸਿੰਘ ਜੇ ਕੋਈ ਭਾਰਤ ਉੱਪਰ ਹਮਲਾ ਕਰਦਾ ਤਾਂ ਉਹਨਾਂ ਦਾ ਸਾਥ ਦੇਵੇ। ਤਾਂ ਇਸ ਗੱਲ ਦੇ ਉੱਪਰਾਂ ਜੋ ਗੱਲ ਕਰ ਹੀ ਰਹੇ ਸਨ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਚਾਹੁੰਦੇ ਸਨ ਕਿ ਜੇਕਰ ਮਹਾਰਾਜਾ ਰਣਜੀਤ ਸਿੰਘ ਅੰਗਰੇਜ਼ਾਂ ਦੀ ਹੈਲਪ ਕਰਦੇ ਹਨ ਤਾਂ ਉਹਨਾਂ ਨੂੰ ਵੀ ਜੋ ਮਾਲਵਾ ਦੇ ਸਾਰੇ ਪ੍ਰਦੇਸ਼ ਆ ਉਹ ਮਹਾਰਾਜਾ ਰਣਜੀਤ ਸਿੰਘ ਦੇ ਅਧੀਨ ਕਰ ਦੇਣੇ ਚਾਹੀਦੇ ਸਨ। ਪਰ ਜੋ ਮੈਟਕਾਫ ਸੀਗਾ ਇਹ ਸਿਰਫ ਇੱਕ ਆਫਿਸਰ ਸੀ, ਇਹਦੇ ਕੋਲ ਕੋਈ ਵੀ ਸੰਧੀ ਵਗੈਰਾ ਕਰਨ ਦਾ ਕੋਈ ਵੀ ਅਧਿਕਾਰ ਨਹੀਂ ਸੀ। ਤਾਂ ਮੈਟਕਾਫ ਸੀ ਜੋ ਉਹ ਵਾਪਸ ਚਲਾ ਗਿਆ, ਕਿਉਂਕਿ ਉਹ ਉਸਨੇ ਕਿਹਾ ਸੀ ਕਿ ਮੇਰੇ ਕੋਲ ਕੋਈ ਅਧਿਕਾਰ ਨਹੀਂ ਹੈ ਸੰਧੀ ਕਰਨ ਦਾ, ਤਾਂ ਉਹ ਆਪਣੇ ਜੋ ਵੱਡੇ ਆਫਿਸਰ ਸਨ ਉਹਨਾਂ ਨਾਲ ਗੱਲ ਕਰਕੇ ਦੱਸੇਗਾ। ਨੈਕਸਟ ਹੈ ਜੀ ਜੋ ਮੈਟਕਾਫ ਹੈ ਦੂਜੀ ਵਾਰ ਮਹਾਰਾਜਾ ਰਣਜੀਤ ਸਿੰਘ ਕੋਲ ਆਉਂਦਾ ਹੈ, ਕਿਉਂਕਿ ਪਹਿਲਾਂ ਵੀ ਜਿੱਦਾਂ ਦੱਸਿਆ ਵੀ ਜੋ ਅੰਗਰੇਜ਼ ਹਨ ਉਹਨਾਂ ਨੂੰ ਨੈਪੋਲੀਅਨ ਤੋਂ ਹਮਲੇ ਦਾ ਡਰ ਸੀ ਜੋ ਕਿ ਫਰਾਂਸ ਦਾ ਸ਼ਾਸਕ ਸੀ। ਪਰ ਉਸ ਟਾਈਮ ਵਿੱਚ ਕੀ ਹੋਇਆ, ਇੱਕ ਵਾਟਰਲੂ ਦੀ ਲੜਾਈ ਹੁੰਦੀ ਹੈ 10 ਦਸੰਬਰ 1808 ਈਸਵੀ ਨੂੰ,
ਜਿਸ ਵਿੱਚ ਜੋ ਨੈਪੋਲੀਅਨ ਆ ਉਹ ਹਾਰ ਜਾਂਦਾ ਅਤੇ ਇਸ ਤੋਂ ਜੋ ਨੈਪੋਲੀਅਨ ਵੱਲੋਂ ਹਮਲੇ ਦਾ ਡਰ ਸੀ ਉਹ ਅੰਗਰੇਜ਼ਾਂ ਨੂੰ ਘੱਟ ਜਾਂਦਾ ਅਤੇ 10 ਦਸੰਬਰ 1808 ਨੇ ਅੰਗਰੇਜ਼ ਦੁਬਾਰਾ ਜੋ ਮੈਟਕਾਫ ਨੂੰ ਮਹਾਰਾਜਾ ਰਣਜੀਤ ਸਿੰਘ ਕੋਲ ਭੇਜਦੇ ਆ ਅਤੇ ਉਹ ਕਹਿੰਦੇ ਆ ਵੀ ਜੋ ਵੀ ਸਤਲੁਜ ਦੇ ਪਾਰ ਦੇ ਇਲਾਕੇ ਆ ਮਾਲਵਾ ਦੇ ਇਲਾਕੇ ਉਹਨਾਂ ਉੱਤੇ ਅੰਗਰੇਜ਼ਾਂ ਦਾ ਅਧਿਕਾਰ ਆ ਅਤੇ ਮਹਾਰਾਜਾ ਰਣਜੀਤ ਸਿੰਘ ਉਹਨਾਂ ਉੱਪਰ ਆਪਣਾ ਅਧਿਕਾਰ ਜੋ ਹੈ ਉਹ ਹਟਾ ਲਵੇ। ਪਰ ਮਹਾਰਾਜਾ ਰਣਜੀਤ ਸਿੰਘ ਨੇ ਕਿਹਾ ਮੈਂ ਤੁਹਾਡੀ ਗੱਲ ਮੰਨਦਾ, ਇਸ ਦੀ ਜਗ੍ਹਾ 'ਤੇ ਤੁਸੀਂ ਜੋ ਵੀ ਇਹਨਾਂ ਇਲਾਕਿਆਂ ਤੋਂ ਟੈਕਸ ਵਸੂਲ ਕਰੋਗੇ ਉਹ ਤੁਸੀਂ ਮੈਨੂੰ ਦੇ ਦਿਓ। ਪਰ ਇਹਨਾਂ ਵਿੱਚੋਂ ਅੰਗਰੇਜ਼ ਵੀ ਕਿਸੇ ਵੀ ਕੋਈ ਵੀ ਗੱਲ ਮੰਨਣ ਨੂੰ ਤਿਆਰ ਨਹੀਂ ਸਨ। ਜਦ ਅੰਗਰੇਜ਼ਾਂ ਨੇ ਮਹਾਰਾਜਾ ਰਣਜੀਤ ਸਿੰਘ ਦੇ ਸਾਹਮਣੇ ਸ਼ਰਤ ਰੱਖੀ ਸੀ ਵੀ ਤੁਸੀਂ ਸਤਲੁਜ ਤੋਂ ਪਾਰ ਦੇ ਇਲਾਕੇ ਜੋ ਮਾਲਵਾ ਦੇ ਇਲਾਕੇ ਆ ਉਸ ਤੋਂ ਆਪਣਾ ਅਧਿਕਾਰ ਹਟਾ ਲਵੋ, ਤਾਂ ਮਹਾਰਾਜਾ ਰਣਜੀਤ ਸਿੰਘ ਨੇ ਇਹ ਚੀਜ਼ ਤੋਂ ਗੁੱਸੇ ਹੋ ਕੇ ਉਹਨਾਂ ਦਾ ਜੋ ਲੜਾਈ ਆ ਉਸਦੀ ਤਿਆਰੀ ਕਰਨੀ ਸਟਾਰਟ ਕਰ ਦਿੱਤੀ ਸੀ। ਤਾਂ ਮਹਾਰਾਜਾ ਰਣਜੀਤ ਸਿੰਘ ਨੇ ਦੀਵਾਨ ਮੋਹਕਮ ਚੰਦ ਦੀ ਅਗਵਾਈ 'ਚ ਜੋ ਫਲੋਰ ਦਾ ਕਿਲ੍ਹਾ ਉੱਥੇ ਸੈਨਾ ਇਕੱਠੀ ਕਰਨੀ ਸ਼ੁਰੂ ਕਰ ਦਿੱਤੀ ਅਤੇ ਜੋ ਅੰਗਰੇਜ਼ ਸਨ ਅੰਗਰੇਜ਼ਾਂ ਨੇ ਵੀ ਲੁਧਿਆਣਾ ਵਿਖੇ ਜੋ ਅਖਤਰ ਲੋਨੀ ਸੀ ਅਖਤਰ ਲੋਨੀ ਦੀ ਅਗਵਾਈ ਦੇ ਵਿੱਚ ਲੁਧਿਆਣਾ 'ਚ ਆਪਣੀ ਸੈਨਾ ਇਕੱਠੀ ਕਰਨੀ ਸ਼ੁਰੂ ਕਰ ਦਿੱਤੀ ਸੀ। ਪਰ ਉਸ ਟਾਈਮ ਜੋ ਫਕੀਰ ਅਜੀਜ਼ੂਦੀਨ ਸੀ ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਕਿਹਾ ਸੀ ਵੀ ਤੁਹਾਨੂੰ ਇਸ ਟਾਈਮ ਦੇ ਵਿੱਚ ਲੜਾਈ ਨਹੀਂ ਕਰਨੀ ਚਾਹੀਦੀ, ਤਾਂ ਫਕੀਰ ਅਜੀਜ਼ੂਦੀਨ ਦੇ ਕਹਿਣ 'ਤੇ ਜੋ ਲੜਾਈ ਆ ਉਹ ਕੈਂਸਲ ਹੋ ਗਈ ਸੀ। ਇਸ ਦੇ ਸਿੱਟੇ ਵਜੋਂ ਉਹਨਾਂ ਵਿੱਚ ਇੱਕ ਸੰਧੀ ਹੁੰਦੀ ਹੈ ਜੋ 25 ਅਪ੍ਰੈਲ 1809 ਨੂੰ ਹੁੰਦੀ ਹੈ, ਜਿਸ ਨੂੰ ਅੰਮ੍ਰਿਤਸਰ ਦੀ ਸੰਧੀ ਕਿਹਾ ਜਾਂਦਾ ਹੈ। ਇਸ ਵਿੱਚ ਇਹਨਾਂ ਨੇ ਇਹ ਸ਼ਰਤਾਂ ਰੱਖੀਆਂ ਸੀ ਵੀ ਜੋ ਅੰਗਰੇਜ਼ਾਂ ਅਤੇ ਲਾਹੌਰ ਦਰਬਾਰ ਆ ਇਹਨਾਂ ਵਿੱਚ ਜੋ ਮਿੱਤਰਤਾ ਹੈ ਉਹ ਸਥਾਈ ਰੂਪ ਵਿੱਚ ਰਹੇਗੀ। ਜੋ ਸਤਲੁਜ ਦਰਿਆ ਸੀ ਉਸ ਨੂੰ ਦੋਨਾਂ ਰਾਜਾਂ ਦੀ ਹੱਦ ਮੰਨ ਲਿਆ ਗਿਆ ਸੀ। ਜੋ ਮਹਾਰਾਜਾ ਰਣਜੀਤ ਸਿੰਘ ਸੀ ਉਸ ਨੂੰ ਕਿਹਾ ਸੀ ਵੀ ਉਹ ਪੂਰਬੀ ਇਲਾਕਿਆਂ ਵਿੱਚ ਕੋਈ ਦਖਲ ਨਹੀਂ ਦੇਣਗੇ ਅਤੇ ਅੰਗਰੇਜ਼ ਆ ਜੋ ਉਹ ਪੱਛਮ ਦੇ ਸਥਿਤ ਇਲਾਕਿਆਂ ਵਿੱਚ ਕੋਈ ਵੀ ਦਖਲ ਨਹੀਂ ਦੇਣਗੇ। ਅਤੇ ਮਹਾਰਾਜਾ ਰਣਜੀਤ ਸਿੰਘ ਨੇ ਸਤਲੁਜ ਦੇ ਖੱਬੇ ਕੰਢੇ 'ਤੇ ਜਿੰਨੀ ਵੀ ਉਹਨਾਂ ਨੂੰ ਲੋੜ ਆ ਉਹ ਉੱਥੇ ਆਪਣੀ ਸੈਨਾ ਰੱਖ ਸਕਦੇ ਸੀ। ਤਾਂ ਇਹ ਸੰਧੀ ਕਦੋਂ ਹੋਈ ਸੀ ਜੀ? 25 ਅਪ੍ਰੈਲ 1809 ਨੂੰ। ਕਿੰਨਾ ਕਿੰਨਾ ਦੇ ਵਿਚਕਾਰ? ਮੈਟਕਾਫ ਅਤੇ ਮਹਾਰਾਜਾ ਰਣਜੀਤ ਸਿੰਘ ਦੇ ਨਾਲ। ਫਸਟ ਸਟੇਜ ਦੇ ਵਿੱਚ ਜੀ ਆਪਾਂ ਜੋ ਚੀਜ਼ਾਂ ਯਾਦ ਰੱਖੀਆਂ ਹਨ, 1800 ਦੇ ਵਿੱਚ ਯੂਸਫ ਅਲੀ ਦਾ ਮਿਸ਼ਨ ਆਇਆ ਸੀ, 1803-4 ਦੇ ਵਿੱਚ ਜਸਵੰਤ ਰਾਓ ਹੋਲਕਰ ਮਹਾਰਾਜਾ ਰਣਜੀਤ ਸਿੰਘ ਤੋਂ ਸਹਾਇਤਾ ਲੈਣ ਲਈ ਆਇਆ ਸੀ, 1806 ਵਿੱਚ ਲਾਹੌਰ ਦੀ ਸੰਧੀ ਹੋਈ ਸੀ ਅਤੇ 25 ਅਪ੍ਰੈਲ 1809 ਨੂੰ ਅੰਮ੍ਰਿਤਸਰ ਦੀ ਸੰਧੀ ਹੋਈ ਸੀ। ਇਸ ਦੇ ਨਾਲ ਹੀ ਜੋ ਇਹਨਾਂ ਦਾ ਪਹਿਲਾ ਪੜਾਅ ਹੈ ਉਹ ਖਤਮ ਹੋ ਜਾਂਦਾ ਹੈ ਜੋ ਸੀ 1800-1809। ਨੈਕਸਟ ਹੈ ਜੀ ਇਹਨਾਂ ਦੇ ਸੰਬੰਧਾਂ ਦੀ ਸੈਕਿੰਡ ਸਟੇਜ ਜੋ ਟਾਈਮ ਕਵਰ ਕਰਦੀ ਹੈ 1809-1839। ਇਸ ਟਾਈਮ ਦੇ ਵਿੱਚ ਜੋ 1809-1812 ਦਾ ਸਮਾਂ ਸੀ ਉਸ ਨੂੰ ਇੱਕ ਸ਼ੱਕ ਦਾ ਸਮਾਂ ਕਿਹਾ ਜਾਂਦਾ ਹੈ। ਸਿੱਖਾਂ 'ਤੇ ਜੋ ਮਹਾਰਾਜਾ ਰਣਜੀਤ ਸਿੰਘ 'ਤੇ ਜੋ ਅੰਗਰੇਜ਼ਾਂ ਦੇ ਸੰਬੰਧ ਸਨ ਉਹਨਾਂ ਵਿੱਚ ਬਹੁਤ ਜ਼ਿਆਦਾ ਉਤਾਰ ਚੜ੍ਹਾਅ ਇਸ ਟਾਈਮ ਦੇ ਵਿੱਚ ਆਇਆ ਸੀ। 1812 ਤੋਂ ਲੈ ਕੇ 1821 ਤੱਕ ਜੋ ਮਿੱਤਰਤਾ ਦਾ ਸਮਾਂ ਇਹਨਾਂ ਦੇ ਵਿੱਚ ਰਿਹਾ ਸੀ। ਤਾਂ ਇਸ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਸਭ ਤੋਂ ਪਹਿਲਾਂ ਜੋ ਚੀਜ਼ ਆਉਂਦੀ ਹੈ ਦੂਸਰੇ ਪੜਾਅ ਦੇ ਵਿੱਚ ਉਹ ਸ਼ੱਕ ਦਾ ਸਮਾਂ ਹੈ। ਸ਼ੱਕ ਦੇ ਸਮੇਂ ਤੋਂ ਬਾਅਦ ਵਾਸਤਵਿਕ ਮਿੱਤਰਤਾ ਦਾ ਸਮਾਂ ਆਉਂਦਾ ਹੈ, ਜਿਸ ਵਿੱਚ ਆਪਾਂ ਦੇਖਦੇ ਹਾਂ ਕਿ ਜਦ ਰਾਜਕੁਮਾਰ ਖੜਕ ਸਿੰਘ ਦਾ ਵਿਆਹ ਸੀ ਤਾਂ ਉਸ ਸਮੇਂ ਅਖਤਰ ਲੋਨੀ ਨੂੰ ਜਦੋਂ ਅੰਗਰੇਜ਼ ਨੂੰ ਬੁਲਾਇਆ ਸੀ ਮਹਾਰਾਜਾ ਰਣਜੀਤ ਸਿੰਘ ਨੇ, ਤਾਂ ਉਹ ਬਹੁਤ ਸਾਰੇ ਗਿਫਟਸ ਲੈ ਕੇ ਮਹਾਰਾਜਾ ਰਣਜੀਤ ਸਿੰਘ ਦੇ ਸੱਦੇ 'ਤੇ ਵਿਆਹ ਦੇ ਵਿੱਚ ਆਇਆ ਸੀ ਅਤੇ ਆਪਣੀ ਹੀ ਹੋਰ ਆਪਾਂ ਕਹਿ ਸਕਦੇ ਹਾਂ ਵਫ਼ਾਦਾਰੀ ਦਾ ਸਬੂਤ ਦਿੰਦੇ ਹੋਏ ਮਹਾਰਾਜਾ ਰਣਜੀਤ ਸਿੰਘ ਨੇ ਜੋ ਨੇਪਾਲ ਦੇ ਗੋਰਖੇ ਸੀ ਉਹ ਅੰਗਰੇਜ਼ਾਂ ਵਿਰੁੱਧ ਮਹਾਰਾਜਾ ਰਣਜੀਤ ਸਿੰਘ ਤੋਂ ਸਹਾਇਤਾ ਮੰਗ ਰਹੇ ਸੀ ਅਤੇ ਇਸ ਤੋਂ ਬਿਨਾਂ ਜੋ ਮਰਾਠੇ ਸਰਦਾਰ ਸੀ ਅਤੇ ਪਿੰਡਾਰੀ ਵੀ ਸੀ ਉਹ ਵੀ ਮਹਾਰਾਜਾ ਰਣਜੀਤ ਸਿੰਘ ਤੋਂ ਸਹਾਇਤਾ ਮੰਗ ਰਹੇ ਸੀ ਤਾਂ ਮਹਾਰਾਜਾ ਰਣਜੀਤ ਸਿੰਘ ਨੇ ਉਹਨਾਂ ਨੂੰ ਮਦਦ ਕਰਨ ਤੋਂ ਮਨ੍ਹਾ ਕਰ ਦਿੱਤਾ ਸੀ ਅਤੇ ਇਸ ਤਰ੍ਹਾਂ ਜੋ ਅੰਗਰੇਜ਼ ਸੀ ਉਹ ਮਹਾਰਾਜਾ ਰਣਜੀਤ ਸਿੰਘ ਨੂੰ ਆਪਣਾ ਸੱਚਾ ਮਿੱਤਰਤ ਸਮਝਣ ਲੱਗ ਪਏ ਸੀ। ਇਸ ਤੋਂ ਬਾਅਦ ਜੀ ਵਧਣੀ ਦਾ ਪ੍ਰਸ਼ਨ ਆਉਂਦਾ ਹੈ 1822 ਦੇ ਵਿੱਚ। ਵਧਣੀ ਨਾਮ ਦਾ ਇੱਕ ਇਲਾਕਾ ਸੀ ਜੋ 1822 ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੀ ਸੱਸ ਸੀ ਸਦਾ ਕੌਰ ਉਹਨਾਂ ਦੀ ਹੈਲਪ ਦੇ ਨਾਲ ਇਹਨਾਂ ਨੇ ਬੱਦਰੀ ਦਾ ਇਲਾਕਾ ਜਿੱਤਿਆ ਸੀ ਅਤੇ ਮਹਾਰਾਜਾ ਰਣਜੀਤ ਸਿੰਘ ਦੇ ਆਪਣੀ ਸੱਸ ਨਾਲ ਕਿਸੇ ਗੱਲ ਕਾਰਨ ਜੋ ਸੰਬੰਧ ਸੀ ਖਰਾਬ ਹੋਣੇ ਸਟਾਰਟ ਹੋ ਗਏ ਸੀ ਤਾਂ 1822 ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਬੱਦਰੀ ਉੱਪਰ ਅਧਿਕਾਰ ਕਰ ਲਿਆ ਸੀ। ਤਾਂ ਇਸ ਚੀਜ਼ ਨੂੰ ਲੈ ਕੇ 1827 ਵਿੱਚ ਜੋ ਬੱਦਰੀ ਨਾਂ ਦਾ ਪਿੰਡ ਸੀ ਜੋ ਸੱਸ ਸਦਾ ਕੌਰ ਸੀ ਉਸ ਨੇ ਸ਼ਿਕਾਇਤ ਕੀਤੀ ਸੀ ਕਿ ਮਹਾਰਾਜਾ ਰਣਜੀਤ ਸਿੰਘ ਨੂੰ ਉਸ ਪਿੰਡ ਦਾ ਜੋ ਅਧਿਕਾਰ ਨਾ ਦਿੱਤਾ ਜਾਵੇ, ਪਰ ਅੰਗਰੇਜ਼ਾਂ ਨੇ ਵੀ ਉਸ ਦੀ ਗੱਲ ਨਾ ਮੰਨਦੇ ਹੋਏ 1827 ਵਿੱਚ ਬੱਦਰੀ ਨਾਂ ਦੇ ਪਿੰਡ 'ਤੇ ਮਹਾਰਾਜੇ ਦੀ ਜੋ ਅਧੀਨਤਾ ਸੀ ਉਹ ਸਵੀਕਾਰ ਕਰ ਲਈ ਸੀ। ਨੈਕਸਟ ਹੈ ਜੀ 1826 ਦਾ ਟਾਈਮ ਪੀਰੀਅਡ। 1826 ਦੇ ਵਿੱਚ ਜੋ ਮਹਾਰਾਜਾ ਰਣਜੀਤ ਸਿੰਘ ਸੀ ਉਹ ਬਹੁਤ ਜ਼ਿਆਦਾ ਬਿਮਾਰ ਹੋ ਗਏ ਸਨ ਤਾਂ ਇਹਨਾਂ ਦੀ ਸਹਾਇਤਾ ਲਈ ਇਹਨਾਂ ਨੇ ਜੋ ਟ੍ਰੀਟਮੈਂਟ ਕੀਤਾ ਸੀ ਉਹ ਅੰਗਰੇਜ਼ਾਂ ਨੇ ਕੀਤਾ ਸੀ। ਉਹਨਾਂ ਨੇ ਡਾਕਟਰ ਮਰੇ ਨੂੰ ਹੈਲਪ ਦੇ ਲਈ ਭੇਜਿਆ ਸੀ ਅਤੇ ਜਿਸ ਦੇ ਇਲਾਜ ਦੇ ਨਾਲ ਜੋ ਮਹਾਰਾਜਾ ਰਣਜੀਤ ਸਿੰਘ ਸਨ ਉਹ ਸਹੀ ਹੋ ਗਏ ਸਨ।
ਅਤੇ ਇਸੇ ਟਾਈਮ ਪੀਰੀਅਡ ਦੇ ਵਿੱਚ ਜਦੋਂ ਆਪਾਂ 1825 ਤੋਂ 26 ਦੀ ਗੱਲ ਕਰਦੇ ਹਾਂ ਤਾਂ ਇੱਕ ਭਰਤਪੁਰ ਦੇ ਰਾਜਾ ਸੀ ਜੋ ਕਿ ਮਹਾਰਾਜਾ ਰਣਜੀਤ ਸਿੰਘ ਦੇ ਕੋਲ ਅੰਗਰੇਜ਼ਾਂ ਖਿਲਾਫ ਸਹਾਇਤਾ ਲੈਣ ਲਈ ਆਇਆ ਸੀ ਤਾਂ ਮਹਾਰਾਜਾ ਰਣਜੀਤ ਸਿੰਘ ਨੇ ਉਹਨਾਂ ਨੂੰ ਮਨ੍ਹਾ ਕਰ ਦਿੱਤਾ ਸੀ। ਇਸ ਤਰ੍ਹਾਂ ਇਸ ਟਾਈਮ ਪੀਰੀਅਡ ਦੇ ਵਿੱਚ ਜੋ ਦੋਨਾਂ ਦੇ ਸੰਬੰਧ ਹਨ 1809 ਤੋਂ 39 ਈਸਵੀ ਦੇ ਵਿੱਚ ਸ਼ੱਕ ਦਾ ਸਮਾਂ ਵੀ ਰਿਹਾ ਅਤੇ ਕਦੇ ਵਧੀਆ ਸੰਬੰਧ ਵੀ ਇਹਨਾਂ ਦੇ ਹੁੰਦੇ ਰਹੇ ਸਨ। ਨੈਕਸਟ ਆਪਾਂ ਗੱਲ ਕਰਦੇ ਹਾਂ ਜੀ 1828 ਤੋਂ 39 ਤੱਕ ਜੋ ਤਣਾਓ ਦਾ ਸਮਾਂ ਵੀ ਹੈ ਇਹਨਾਂ ਦਾ। ਇਸ ਦੇ ਵਿੱਚ ਜੋ ਫਸਟ ਚੀਜ਼ ਆਉਂਦੀ ਹੈ ਉਹ ਹੈ ਸਿੰਧ ਦਾ ਪ੍ਰਸ਼ਨ। ਜੋ ਸਿੰਧ ਦਾ ਇਲਾਕਾ ਹੈ ਮਹਾਰਾਜਾ ਰਣਜੀਤ ਸਿੰਘ ਵੀ ਉਸ ਉੱਪਰ ਕਬਜ਼ਾ ਕਰਨਾ ਚਾਹੁੰਦਾ ਸੀ ਅਤੇ ਜੋ ਅੰਗਰੇਜ਼ ਸਨ ਉਹ ਵੀ ਸਿੰਧ 'ਤੇ ਕਬਜ਼ਾ ਕਰਨਾ ਚਾਹੁੰਦੇ ਸਨ ਕਿਉਂਕਿ ਮਹਾਰਾਜਾ ਰਣਜੀਤ ਸਿੰਘ ਆਪਣੇ ਰਾਜ ਨੂੰ ਅਰਬ ਸਾਗਰ ਤੱਕ ਇਸ ਦੇ ਰਾਹੀਂ ਲਿਜਾਣਾ ਚਾਹੁੰਦਾ ਸੀ ਅਤੇ ਜੋ ਅੰਗਰੇਜ਼ ਸੀ ਉਹ ਵਪਾਰਕ ਦ੍ਰਿਸ਼ਟੀ ਤੋਂ ਸਿੰਧ ਨੂੰ ਆਪਣੇ ਅੰਡਰ ਕਰਨਾ ਚਾਹੁੰਦੇ ਸਨ ਤਾਂ ਅੰਗਰੇਜ਼ਾਂ ਨੇ ਇਸ ਸਮੇਂ ਇੱਕ ਆਪਾਂ ਕਹਿ ਰਹੇ ਹਾਂ ਇੱਕ ਪਲੈਨ ਬਣਾਇਆ। ਉਹਨਾਂ ਨੇ ਜੋ ਵਿਲੀਅਮ ਬੈਂਟਿੰਗ ਸੀ ਉਸਨੂੰ ਕਿਹਾ ਵੀ ਤੂੰ ਰੋਪੜ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਨੂੰ ਬੁਲਾਇਆ ਅਤੇ ਉਹਦਾ ਸ਼ਾਨਦਾਰ ਸਵਾਗਤ ਕੀਤਾ, ਉਸ ਲਈ ਪਾਰਟੀ ਅਰੇਂਜ ਕੀਤੀ। ਪਰ ਉਸੇ ਟਾਈਮ ਉਹਨਾਂ ਨੇ ਜੋ ਆਪਣਾ ਏਜੰਟ ਸੀ ਕਰਨਲ ਪਾਟਿੰਗਰ ਉਹਨੂੰ ਸਿੰਧ ਦੇ ਅਮੀਰਾਂ ਨਾਲ ਇੱਕ ਸੰਧੀ ਕਰਨ ਲਈ ਭੇਜ ਦਿੱਤਾ ਸੀ ਤਾਂ ਜੋ ਮਹਾਰਾਜਾ ਰਣਜੀਤ ਸਿੰਘ ਸੀ ਜਦੋਂ ਉਸ ਟਾਈਮ ਰੋਪੜ ਦੇ ਵਿੱਚ ਸੀ ਤਾਂ ਜੋ ਏਜੰਟ ਕਰਨਲ ਸੀ ਉਸ ਟਾਈਮ ਪਾਟਿੰਗਰ ਉਸਨੇ ਜੋ ਸਿੰਧ ਦੇ ਅਮੀਰ ਸਨ ਉਹਨਾਂ ਨਾਲ ਆਪਣੀ ਸੰਧੀ ਦੇ ਨਾਲ ਵਪਾਰਕ ਸੰਧੀ ਕਰ ਲਈ ਸੀ। ਜਦ ਮਹਾਰਾਜਾ ਰਣਜੀਤ ਸਿੰਘ ਨੂੰ ਇਸ ਗੱਲ ਦਾ ਪਤਾ ਲੱਗਿਆ ਸੀ ਤਾਂ ਅੰਗਰੇਜ਼ਾਂ ਦੇ ਨਾਲ ਖਫਾ ਹੋ ਗਏ ਸਨ। ਨੈਕਸਟ ਹੈ ਜੀ ਜਦ ਇਹਨਾਂ ਦੇ ਸੰਬੰਧ ਬਹੁਤ ਜ਼ਿਆਦਾ ਖਰਾਬ ਹੋ ਰਹੇ ਸਨ ਤਾਂ ਇੱਕ ਸ਼ਿਕਾਰਪੁਰ ਦਾ ਪ੍ਰਸ਼ਨ ਆਉਂਦਾ ਹੈ। ਇਹ ਕਦੋਂ ਹੋਇਆ ਸੀ 1836 ਈਸਵੀ ਦੇ ਵਿੱਚ। ਇਹ ਜੋ ਇਲਾਕਾ ਸੀ ਮਹਾਰਾਜਾ ਰਣਜੀਤ ਸਿੰਘ ਇਸ 'ਤੇ ਕਬਜ਼ਾ ਕਰਨਾ ਚਾਹੁੰਦੇ ਸਨ ਤਾਂ ਮਹਾਰਾਜਾ ਰਣਜੀਤ ਸਿੰਘ ਨੇ 1836 ਈਸਵੀ ਵਿੱਚ ਜੋ ਇਲਾਕਾ ਹੈ ਸ਼ਿਕਾਰਪੁਰ ਦਾ ਇਸ 'ਤੇ ਕਬਜ਼ਾ ਕਰ ਲਿਆ ਸੀ ਅਤੇ ਇਹਨਾਂ ਨੇ ਇੱਥੋਂ ਦੇ ਜੋ ਅਮੀਰ ਸਨ ਉਹਨਾਂ ਨੂੰ ਕਿਹਾ ਸੀ ਵੀ ਤੁਸੀਂ 12 ਲੱਖ ਰੁਪਏ ਜੋ ਸਲਾਨਾ ਨੇ ਉਹ 12 ਲੱਖ ਰੁਪਏ ਸਲਾਨਾ ਲਾਹੌਰ ਦਰਬਾਰ ਨੂੰ ਭੇਜਣ ਤਾਂ ਉਸ ਸਮੇਂ ਜੋ ਸ਼ਿਕਾਰਪੁਰ ਦੇ ਅਮੀਰ ਸਨ ਉਹਨਾਂ ਨੇ ਜੋ ਅੰਗਰੇਜ਼ ਸਨ ਉਹਨਾਂ ਨੂੰ ਜਾ ਕੇ ਸ਼ਿਕਾਇਤ ਕੀਤੀ ਸੀ ਕਿ ਉਹ ਮਹਾਰਾਜੇ ਦੇ ਖਿਲਾਫ ਸਾਥ ਦੇਣ ਉਹਨਾਂ ਦਾ ਤਾਂ ਉਹਨਾਂ ਨੇ ਅੰਗਰੇਜ਼ਾਂ ਨੇ ਕੈਪਟਨ ਵੇਡ ਨੂੰ ਮਹਾਰਾਜਾ ਰਣਜੀਤ ਸਿੰਘ ਦੇ ਖਿਲਾਫ ਭੇਜਿਆ ਪਰ ਮਹਾਰਾਜਾ ਰਣਜੀਤ ਸਿੰਘ ਉਸ ਟਾਈਮ ਯੁੱਧ ਦੇ ਹੱਕ ਵਿੱਚ ਨਹੀਂ ਸੀ ਤਾਂ ਉਹ ਚੁੱਪ ਚਾਪ ਇਹਨਾਂ ਦੀ ਜੋ ਵੀ ਗੱਲ ਸੀ ਉਹ ਉਹਨਾਂ ਨੇ ਸਹਿਣ ਕਰ ਲਈ ਸੀ। 1835 ਦੇ ਵਿੱਚ ਜੀ ਫਿਰੋਜ਼ਪੁਰ ਦਾ ਪ੍ਰਸ਼ਨ ਆਉਂਦਾ ਹੈ। ਅੰਗਰੇਜ਼ਾਂ ਨੇ 1835 ਈਸਵੀ ਵਿੱਚ ਫਿਰੋਜ਼ਪੁਰ ਨੂੰ ਆਪਣੇ ਕਬਜ਼ੇ ਵਿੱਚ ਕਰ ਲਿਆ ਸੀ। ਇਹ ਇੱਕ ਬਹੁਤ ਮਹੱਤਵਪੂਰਨ ਵਪਾਰਕ ਕੇਂਦਰ ਸੀ ਅਤੇ ਮਹਾਰਾਜਾ ਰਣਜੀਤ ਸਿੰਘ ਵੀ ਇਸ 'ਤੇ ਕਬਜ਼ਾ ਕਰਨਾ ਚਾਹੁੰਦੇ ਸੀ। 1838 ਦੇ ਵਿੱਚ ਉਹਨਾਂ ਨੇ ਇੱਥੇ ਅੰਗਰੇਜ਼ਾਂ ਨੇ ਛਾਉਣੀ ਕਾਇਮ ਕਰ ਲਈ ਸੀ ਤਾਂ ਮਹਾਰਾਜਾ ਰਣਜੀਤ ਸਿੰਘ ਨੇ ਇਸ ਚੀਜ਼ ਦਾ ਅੰਗਰੇਜ਼ਾਂ ਦੇ ਖਿਲਾਫ ਵਿਦਰੋਹ ਵੀ ਕੀਤਾ ਸੀ ਤਾਂ ਇਸ ਚੀਜ਼ 'ਤੇ ਵੀ ਉਹਨਾਂ ਦੇ ਜੋ ਸੰਬੰਧ ਸਨ ਆਪਸ ਦੇ ਵਿੱਚ ਖਰਾਬ ਹੋਣੇ ਸਟਾਰਟ ਹੋ ਗਏ ਸਨ। ਨੈਕਸਟ ਹੈ ਜੀ ਤ੍ਰੈਪੱਖੀ ਸੰਧੀ। ਇਹ ਡੇਟ ਬਹੁਤ ਇੰਪੋਰਟੈਂਟ ਹੈ 1838 ਦੇ ਵਿੱਚ। ਆਪਾਂ ਗੱਲ ਕਰਦੇ ਹਾਂ ਜੀ ਇਸ ਟਾਈਮ ਦੇ ਵਿੱਚ ਜੋ ਅਫਗਾਨਿਸਤਾਨ ਹੈ ਉੱਥੋਂ ਜੋ ਸ਼ਾਸਕ ਸੀ ਦੋਸਤ ਮੁਹੰਮਦ ਸੀ ਅਤੇ ਉਸ ਤੋਂ ਪਹਿਲਾਂ ਜੋ ਸ਼ਾਹ ਸ਼ੁਜਾ ਸੀ ਉਹ ਇੱਕ ਅਫਗਾਨਿਸਤਾਨ ਦਾ ਸ਼ਾਸਕ ਸੀ ਅਤੇ ਜੋ ਅੰਗਰੇਜ਼ ਸਨ ਉਹ ਚਾਹੁੰਦੇ ਸਨ ਕਿ ਜੋ ਸ਼ਾਹ ਸ਼ੁਜਾ ਹੈ ਉਹ ਦੁਬਾਰਾ ਅਫਗਾਨਿਸਤਾਨ ਦਾ ਸ਼ਾਸਕ ਬਣ ਜਾਵੇ। ਅੰਗਰੇਜ਼ਾਂ ਨੇ ਦੋਸਤ ਮੁਹੰਮਦ ਦਾ ਸਾਥ ਨਹੀਂ ਦਿੱਤਾ। ਉਹ ਕਿਉਂ ਨਹੀਂ ਦਿੱਤਾ? ਕਿਉਂਕਿ ਜੋ ਦੋਸਤ ਮੁਹੰਮਦ ਸੀ ਉਹ ਚਾਹੁੰਦਾ ਸੀ ਕਿ ਅੰਗਰੇਜ਼ ਮੈਨੂੰ ਮਹਾਰਾਜਾ ਰਣਜੀਤ ਸਿੰਘ ਤੋਂ ਪਿਸ਼ਾਵਰ ਦਾ ਇਲਾਕਾ ਦੇ ਕੇ ਦੇਣ ਤਾਂ ਜੋ ਅੰਗਰੇਜ਼ ਸਨ ਉਹ ਮਹਾਰਾਜਾ ਰਣਜੀਤ ਸਿੰਘ ਨਾਲ ਸੰਬੰਧ ਨਹੀਂ ਖਰਾਬ ਕਰਨਾ ਚਾਹੁੰਦੇ ਸੀ ਤਾਂ ਉਹ ਚਾਹੁੰਦੇ ਸੀ ਕਿ ਜੋ ਸ਼ਾਹ ਸੁਜਾਹੀ ਦੁਆਰਾ ਅਫਗਾਨਿਸਤਾਨ ਦਾ ਸ਼ਾਸਕ ਬਣ ਜਾਵੇ। ਤਾਂ ਇਹਨੇ ਚੀਜ਼ ਨੂੰ ਦੇਖਦੇ ਹੋਏ ਤ੍ਰੈਪੱਖੀ ਸੰਧੀ ਹੁੰਦੀ ਹੈ 1838 ਦੇ ਵਿੱਚ। ਕਿਸ ਕਿਸ ਦੇ ਵਿਚਕਾਰ ਹੁੰਦੇ ਆ ਜੀ? ਅੰਗਰੇਜ਼ਾਂ ਦੇ ਖਿਲਾਫ, ਅੰਗਰੇਜ਼ਾਂ ਦੇ ਵਿਚਕਾਰ ਸ਼ਾਹ ਸ਼ੁਜਾ ਅਤੇ ਮਹਾਰਾਜਾ ਰਣਜੀਤ ਸਿੰਘ, ਤਿੰਨਾਂ ਦੇ ਵਿਚਕਾਰ ਇੱਕ ਸੰਧੀ ਹੁੰਦੀ ਹੈ ਜਿਸ ਨੂੰ ਆਪਾਂ ਤ੍ਰੈਪੱਖੀ ਸੰਧੀ ਕਹਿੰਦੇ ਹਾਂ। ਇਸ ਵਿੱਚ ਜੋ ਅੰਗਰੇਜ਼ ਸਨ ਉਹਨਾਂ ਨੇ ਕਿਹਾ ਸੀ ਮਹਾਰਾਜਾ ਰਣਜੀਤ ਸਿੰਘ ਨੂੰ ਵੀ ਤੁਸੀਂ ਸ਼ਿਕਾਰਪੁਰ 'ਚੋਂ ਕਬਜ਼ਾ ਹਟਾ ਲਓ ਅਤੇ ਤੁਹਾਨੂੰ ਅਸੀਂ 15 ਲੱਖ ਰੁਪਏ ਹਨ ਜੋ ਦੇ ਦੇਵਾਂਗੇ। ਅਤੇ ਜੋ ਸ਼ਾਹ ਸੁਜਾ ਸੀ ਉਸਨੂੰ ਕਿਹਾ ਗਿਆ ਸੀ ਵੀ ਜੋ ਮਹਾਰਾਜਾ ਰਣਜੀਤ ਸਿੰਘ ਦਾ ਕਸ਼ਮੀਰ, ਮੁਲਤਾਨ, ਅਟਕ, ਪੇਸ਼ਾਵਰ, ਡੇਰਾ ਜਾਤ ਅਤੇ ਇਸ 'ਤੇ ਸਾਰੀਆਂ ਚੀਜ਼ਾਂ 'ਤੇ ਜੋ ਅਧਿਕਾਰ ਸੀ ਸ਼ਾਹ ਸ਼ੁਜਾ ਨੇ ਮੰਨ ਲਿਆ ਸੀ ਅਤੇ 2 ਲੱਖ ਰੁਪਏ ਦਾ ਦੇਣ ਦਾ ਕਿਹਾ ਸੀ ਕਿ ਮਹਾਰਾਜਾ ਰਣਜੀਤ ਸਿੰਘ ਨੂੰ ਉਹ 2 ਲੱਖ ਰੁਪਏ ਵੀ ਦੇਵੇਗਾ। ਅਤੇ ਮਹਾਰਾਜਾ ਰਣਜੀਤ ਸਿੰਘ ਨੇ ਵਚਨ ਦਿੱਤਾ ਸੀ ਵੀ ਜਦੋਂ ਦੋਸਤ ਮੁਹੰਮਦ ਦੀ ਲੜਾਈ ਹੋਵੇਗੀ, ਜਿਵੇਂ ਸੋ ਅੰਗਰੇਜ਼ੀ ਫੌਜਾਂ ਹਨ ਉਹ ਮਹਾਰਾਜੇ ਦੇ ਰਾਜ 'ਚੋਂ ਨਹੀਂ ਲੰਘੇਗੀ। ਅਤੇ ਇਸ ਦੇ ਨਾਲ ਹੀ ਆਪਣਾ ਜੋ ਟੋਪਿਕ ਹੈ ਐਂਗਲੋ ਸਿੱਖ ਰਿਲੇਸ਼ਨ ਹਨ ਉਹ ਕਵਰ ਹੋ ਗਏ ਹਨ। ਹੁਣ ਨੈਕਸਟ ਵੀਡੀਓ ਦੇ ਵਿੱਚ ਆਪਾਂ ਜੋ ਵੀ ਆਪਣਾ ਪੰਜਾਬ ਹਿਸਟਰੀ ਦਾ ਟੋਪਿਕ ਹੈ ਉਹ ਨੈਕਸਟ ਕਵਰ ਕਰਾਂਗੇ। ਥੈਂਕ ਯੂ।